तेज सी कि फायर ब्रिगेड आउंदी नूं 20 मिंट लगे उहदे 20 मिंटां दे विच विच सारा सखब खत्म हो गया। एक सिलेंडर भी फटिया और बहुत सारा समान अंदर जिहड़ा कूलर पंखे सारा कुछ जो करियाने दा समान क्योंकि लंगर वड्डा लंगर है वड्डा नुकसान होया। ये कई पक्ष हो सकते हैं, अग नैचुरली भी किसी कारण लगी हो सकती है, तो अग किसी शरारत के लगी हो सकती है, क्योंकि लगातार ये घटना वापरती है। जदों जदों बीजेपी जदों जदों सत्ताधारी धिर दा तुसीं राजनीतिक नुकसान करोगे ना उदों उदों अजिहे षडयंत्र रचे जाणगे। तस्वीरां सिंगू बार्डर दीआं ने जिथे एक लंगर च देर रात भयानक अग लग गई। किसानां ते फायर ब्रिगेड वल्लों मुश्किल दे नाल इस अग ते काबू पाया गया। अग लगन कारण काफ़ी नुकसान होया, गनीमत यह रही कि जानी नुकसान तो बचा हो गया। मौके पर पहुंचे किसान आगुआ जगजीत सिंह डल्लेवाल ते मनजीत सिंह राय का कहना है कि फिलहाल अग लगन के कारणों का पता नहीं लग सकिया। यह अग किसी कारण भी लगी हो सकती है जां फिर किसी की शरारत भी हो सकती है। अज ना सिंगू बॉर्डर से जो दिल्ली वाले का लंगर है उतों देख सकते हो कि इतों हम सवेरे जांच से पता लगेगा किस तरह अग लगी है। इन्हों का उत्थे पिछले महीने स्टोर है उतों अग दियां लाटां निकलियां। कुदरती तौर पर मैं गड्डी लेके कोल दी लंघन लगा जी पिछले अपने कैंप नूं तो मैं वेख लिया तो उस वेले सारे मुंडे बाल्टियां मुंडियां चक्के दौड़न लगे तो रोक के गड्डी उसने पहला कोशिश की थी भी एस एच ओ कुंडली ने फोन किया भी फायर ब्रिगेड भेजो मुंडियां नूं कहा अंदरों सिलेंडर कढ़ो जिन्हें निकलते कुछ सिलेंडर कढ़े भी एक सिलेंडर भी फटिया अंदर। फिर इन्हों कहा तुम बाहर आ जाओ बिजली की स्पार्किंग हो के नुकसान ना हो जाए कहता जानी इन्होंने कहा तुम बाहर आ जाओ। अग इन्नी तेज सी कि फायर ब्रिगेड आउंदी नूं 20 मिंट लगे उहदे 20 मिंटां दे विच विच सारा खत्म हो गया। अगले तंबूआं नूं भी अग पै गई इहदे विचों भी आप नाल हो के गड्डे कढा के बाहर सटाए सारे सटा के एसी यूसी पकाया साढ़े साथी सन उन्होंने नाल पट्टिया पट के बाहर सुट के कुछ लागे वो मुंडे जिन्हें ट्रैक्टर वाले से टैंकर लैके आ गए अपने वो पानी मारना शुरू करता जानू फिर फायर ब्रिगेड आ गई। फिर अग ते पूरा मतलब थान जिन्ना सीगा यह लंगर का पूरा झुग्गियां जिहड़ियां नाल लगदियां सीगियां इन्हां दा वड्डा नुकसान होया। चलो वाहेगुरू दी कृपा भी जानी नुकसान तो बचा हो गया। एक सिलेंडर भी फटिया और बहुत सारा समान अंदर जिहड़ा कूलर पंखे सारा कुछ जो करियाने दा समान क्योंकि लंगर वड्डा लंगर है वड्डा नुकसान होया। सो ये साडे आगू सारे ही हुण जदों कॉल गई आ डल्लेवाल साहब राजेवाल साहब भी सीगे और बहराम के जी जंगवीर जी सारे मौके ते पहुंचे आ कोशिश कीती आ भी आपां अपने साथियों नाल खड़े होइए जाके। सो इस करके हुण क्योंकि डल्लेवाल साहब भी इत्थे आए ने डल्लेवाल साहब ने भी उस वेले जिहड़े पता लगा उस वेले आ गए ने सारे ने कोशिश कीती आ इहनूं आपां मौके ते चल के अग ते काबू पाउण लई मुंडे तां सारे ने नट भज कीती आ बाल्टियां लै के क्योंकि सारिआं तों पहलां ਮੁੰਡਿਆਂ ਨੇ ਹੀ ਬਾਲਟੀਆਂ ਚੱਕ ਕੇ ਦੌੜ ਭੱਜ ਕੀਤੀ ਜਿਹੜੇ ਨੌਜਵਾਨ ਲੜਕੇ ਸੀਗੇ ਇਹਨੂੰ ਅੱਗ ਨੂੰ ਬੁਝਾਉਣ ਲਈ ਫਿਰ ਅਸੀਂ ਸਾਰੇ ਆਪ ਹੀ ਆ ਗਏ। ਸੋ ਇਸ ਕਰਕੇ ਵਾਰੀ ਵਾਰੀ ਜਦੋਂ ਜਦੋਂ ਜਿਹਨੂੰ ਜਿਹੜੇ ਅੱਗ ਨੂੰ ਪਤਾ ਲੱਗਾ ਸਾਰੇ ਆ ਗਏ ਬਾਕੀ ਡੱਲੇਵਾਲ ਸਾਹਿਬ ਦੱਸਣਗੇ। ਦੇਖੋ ਗੱਲ ਇਹ ਆ ਕਿ ਜਿਸ ਤਰ੍ਹਾਂ ਦਾ ਪਤਾ ਲੱਗਿਆ ਮਨਜੀਤ ਰਾਏ ਜੀ ਨੇ ਮੌਕੇ ਤੇ ਸੀ ਸਾਰੀ ਆਪਦੀ ਅੱਖੀ ਵੇਖੀ ਕਹਾਣੀ ਇਹ ਜ਼ਰੂਰ ਇੱਕ ਵਿਚਾਰਨ ਦਾ ਵਿਸ਼ਾ ਹੈ ਇਹਨੂੰ ਛੱਡਣਾ ਵੀ ਚਾਹੀਦਾ ਹੈ। ਇਹ ਇਹਦੇ ਕਈ ਪੱਖ ਹੋ ਸਕਦੇ ਨੇ ਅੱਗ ਨੈਚੁਰਲੀ ਵੀ ਕਿਸੇ ਕਾਰਨ ਲੱਗੀ ਹੋ ਸਕਦੀ ਹੈ ਤੇ ਅੱਗ ਕਿਸੇ ਸ਼ਰਾਰਤ ਦੇ ਵਿੱਚੋਂ ਵੀ ਲੱਗੀ ਹੋ ਸਕਦੀ ਹੈ ਕਿਉਂਕਿ ਲਗਾਤਾਰ ਇਹ ਘਟਨਾ ਵਾਪਰਦੀਆਂ। ਡੱਲੇਵਾਲ ਸਾਹਿਬ ਟਿਕਰੀ ਬਾਰਡਰ ਤੇ ਵੀ ਅੱਗ ਲੱਗੀ ਇਸੇ ਤਰ੍ਹਾਂ ਟਿਕਰੀ ਬਾਰਡਰ ਦੇ ਉੱਤੇ ਅੱਗ ਲੱਗੀ ਉਸ ਜਦੋਂ ਅੱਗ ਲੱਗੀ ਹੈ ਰਾਹ ਕੱਲ ਮੈਂ ਉੱਥੇ ਵੀ ਜਾ ਕੇ ਆਇਆ। ਸੋ ਉੱਥੇ ਵੀ ਤਿੰਨ ਝੁੱਗੀਆਂ ਦਾ ਨੁਕਸਾਨ ਹੋਇਆ ਬਹੁਤ ਵੱਡੀ ਪੱਧਰ ਤੇ। ਝੁੱਗੀ ਜਦੋਂ ਬਣਦੀ ਹੈ ਉਹ ਪੂਰਾ ਘਰ ਹੁੰਦਾ ਹੈ ਸਾਰਾ ਹੀ ਸਮਾਨ ਹੁੰਦਾ ਕਿਸਾਨ ਦਾ ਉਹਦੇ ਵਿੱਚ ਔਰ ਸਾਰੀਆਂ ਚੀਜ਼ਾਂ ਸੜਕੇ ਸੁਆਹ ਉੱਥੇ ਹੋਈਆਂ ਉਹੀ ਹਾਲ ਇਸ ਲੰਗਰ ਦੇ ਵਿੱਚ ਹੋਇਆ। ਤੋ ਮੈਂ ਤਾਂ ਮੇਰੇ ਕਿਸਾਨ ਮਿੱਤਰੋ ਜਿੰਨੇ ਇੱਥੇ ਵੀਰ ਆਏ ਆ ਸਾਰੇ ਤੁਹਾਨੂੰ ਇਸ ਗੱਲ ਲਈ ਮੈਂ ਅਸੀਂ ਰਹਿਣੀ ਆ ਕਿ ਤੁਸੀਂ ਫਾਇਰ ਬ੍ਰਿਗੇਡ ਦੇ ਆਉਣ ਤੋਂ ਪਹਿਲਾਂ ਤਕੜੇ ਹੋ ਕੇ ਇਸ ਅੱਗ ਦੇ ਉੱਤੇ ਕਾਬੂ ਪਾਉਣ ਦਾ ਜਿਹੜਾ ਯਤਨ ਕੀਤਾ ਹੈ ਇਹ ਬਹੁਤ ਤਕੜੀ ਹਿੰਮਤ ਮਾਰੀ ਹੈ। ਮਿਹਰਬਾਨੀ ਤੁਹਾਡੀ, ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਇਹ ਤਰੀਕੇ ਦੇ ਨਾਲ ਅਸੀਂ ਮਿਲ ਜੁਲ ਕੇ ਹੀ ਮਸਲਾ ਹੱਲ ਕਰ ਸਕਦੇ ਹਾਂ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਮੇਰੇ ਦੋਸਤੋ, ਥੋੜ੍ਹੇ ਚਕੰਨੇ ਹੋਵੋ, ਥੋੜ੍ਹੇ ਸਤਰਕ ਹੋਵੋ। ਇਸ ਵੇਲੇ ਮੈਂ ਬਹੁਤ ਵਾਰੀ ਆਪਦੀਆਂ ਵੀਡੀਓ ਦੇ ਵਿੱਚ ਆਪਦੇ ਭਾਸ਼ਣਾਂ 'ਚ ਇਹ ਗੱਲ ਕਹੀ ਹੈ ਕਿ ਜਦੋਂ ਜਦੋਂ ਬੀਜੇਪੀ ਜਦੋਂ ਜਦੋਂ ਸੱਤਾਧਾਰੀ ਧਿਰ ਦਾ ਤੁਸੀਂ ਰਾਜਨੀਤਿਕ ਨੁਕਸਾਨ ਕਰੋਗੇ ਨਾ ਉਦੋਂ ਉਦੋਂ ਅਜਿਹੇ ਸ਼ਡਯੰਤਰ ਰਚੇ ਜਾਣਗੇ ਜਿਹੜਾ ਸਾਡੇ ਨਾਲ ਰੋਜ਼ ਵਰਤਿਆ ਜਾ ਰਿਹਾ ਹੈ, ਅਜਿਹਾ ਵਰਤਾਰਾ ਆਉਂਦਾ ਹੈ। ਸੋ ਸਾਡੀ ਬੇਨਤੀ ਆ, ਤੁਹਾਨੂੰ ਜਾਗਣ ਦੀ ਲੋੜ ਹੈ, ਤੁਹਾਨੂੰ ਸਤਰਕ ਹੋਣ ਦੀ ਲੋੜ ਹੈ। ਸਾਰੇ ਮੇਰੇ ਵੀਰ ਆਪਣੀਆਂ ਆਪਣੀਆਂ ਝੁੱਗੀਆਂ ਦਾ ਪੂਰਾ ਧਿਆਨ ਰੱਖੋ, ਆਪਣੇ ਆਪਣੇ ਹਰ ਇੱਕ ਚੀਜ਼ ਦਾ ਧਿਆਨ ਰੱਖੋ, ਆਪਦੀ ਮਸ਼ੀਨਰੀ ਦਾ ਧਿਆਨ ਰੱਖੋ ਤਾਂ ਕਿ ਆਪਾਂ ਇਸ ਅੰਦੋਲਨ ਨੂੰ ਜਿੱਤ ਸਕੀਏ।
ਇਹਦੇ ਚ ਛੜਿਆਂਤਰ ਦੀ ਸੁਭਾ ਤਿਕਰ ਆਪਣੇ ਕੋਲ ਸਾਰਾ ਕੁਝ ਨਿਕਲ ਕੇ ਸਾਹਮਣੇ ਆ ਜਾਓ ਅੰਦਾਜ਼ਾ ਲਾਓ ਜਿਵੇਂ ਆਦਮੀ ਸੀ ਵਿੱਚ ਜੇ ਥੋੜਾ ਜਿਹਾ ਹੋਰ ਲੇਟ ਹੁੰਦਾ ਇਹ ਘਟਨਾ ਵਾਪਰੀ ਹੁੰਦੀ ਤਾਂ ਹੋ ਸਕਦਾ ਸੀ ਸਾਡੇ ਜਿਹੜੇ ਵਿਚਾਰੇ ਇੱਥੇ ਸੇਵਾਦਾਰ ਵਿੱਚ ਪਏ ਸੀ ਪਏ ਆਦਮੀਆਂ ਦੀ ਨੁਕਸਾਨ ਹੋ ਜਾਂਦਾ ਉਹਨਾਂ ਦੀ ਡੈਥ ਹੋ ਜਾਂਦੀ ਸਿਲੰਡਰ ਫਟਿਆ ਇਹਦੀ ਵੀ ਮੈਨੂੰ ਸੂਚਨਾ ਮਿਲੀ ਹੈ ਤਾਂ ਇਹ ਬੜਾ ਬੜਾ ਵੱਡਾ ਨੁਕਸਾਨ ਹੈ ਤਾਂ ਇਸ ਗੱਲ ਤੋਂ ਮੇਰੀ ਅਪੀਲ ਹੈ ਸਾਰੇ ਮੋਰਚੇ ਦੇ ਵੀਰਾਂ ਨੂੰ ਕਿ ਆਪਾਂ ਮੋਰਚੇ 'ਚ ਬੈਠੇ ਹਾਂ ਆਪਾਂ ਘਰਾਂ 'ਚ ਨਹੀਂ ਬੈਠੇ ਅਵੇਅਰ ਹੋ ਕੇ ਜਾਗਰਤ ਹੋ ਕੇ ਸੁਚੇਤ ਹੋ ਕੇ ਬੈਠੋ ਤਾਂ ਕਿ ਤੁਹਾਨੂੰ ਕੋਈ ਸ਼ਰਾਰਤੀ ਆਦਮੀ ਅਗਰ ਇੱਥੇ ਸ਼ਰਾਰਤ ਕਰਦਾ ਹੋਵੇ ਤੁਹਾਡੇ ਮੋਰਚੇ ਦੇ ਨੇੜੇ ਤੇੜੇ ਫਿਰਦਾ ਤੁਹਾਡੀਆਂ ਝੁੱਗੀਆਂ ਦੇ ਨੇੜੇ ਤੇੜੇ ਫਿਰਦਾ ਨਜ਼ਰ ਆਉਂਦਾ ਉਹ ਤੁਰੰਤ ਸਾਡੇ ਧਿਆਨ 'ਚ ਲਿਆਓ ਤਾਂ ਕਿ ਆਪਾਂ ਅਜਿਹੀਆਂ ਘਟਨਾਵਾਂ ਤੋਂ ਬਚ ਸਕੀਏ ਇਹ ਸਾਡੀ ਮਤਲਬ ਹੱਥ ਬੰਨ ਕੇ ਬੇਨਤੀ ਹੈ ਕਿਉਂਕਿ ਮੋਰਚਾ ਲੰਬਾ ਚੱਲ ਗਿਆ ਇਹਨੂੰ ਬਚਾ ਕੇ ਰੱਖਣਾ ਔਰ ਜਿੱਤਣਾ ਸਾਡੇ ਲਈ ਅਤੀ ਜ਼ਰੂਰੀ ਹੈ ਮੇਰੇ ਦੋਸਤੋ ਇਹ ਜ਼ਿੰਦਗੀ ਮੌਤ ਦਾ ਸਵਾਲ ਹੈ ਔਰ ਇਸ ਸਾਰੇ ਹਾਲਾਤਾਂ ਦੇ ਵਿੱਚ ਵੀ ਅਸੀਂ ਘੁਲ ਕੇ ਲੰਘਾਂਗੇ ਪਰ ਵਧਾਈ ਦਿੰਦਾ ਮੈਂ ਸਾਰੇ ਕਿਸਾਨ ਵੀਰਾਂ ਨੂੰ ਕਿ ਭਾਵੇਂ ਅੱਗਾਂ ਲੱਗ ਰਹੀਆਂ ਹੈ ਭਾਵੇਂ ਮੀਂਹਾਂ ਨਾਲ ਨੁਕਸਾਨ ਹੋ ਰਿਹਾ ਹੈ ਤੇ ਤੁਹਾਡੇ ਜਿਹੜੇ ਜਜ਼ਬੇ ਆ ਤੁਹਾਡੀ ਜਿਹੜੀ ਹੌਸਲਾ ਤੁਹਾਡੀ ਜਿਹੜੀ ਹਿੰਮਤ ਹੈ ਉਹ ਬਹੁਤ ਤਕੜੀ ਆ ਬਹੁਤ ਤਕੜੀ ਹਿੰਮਤ ਨਾਲ ਤੁਸੀਂ ਲੜ ਰਹੇ ਹੋ ਜਿਵੇਂ ਇੱਧਰ ਵੀਰਾਂ ਦੀ ਝੁੱਗੀ ਸੜੀ ਹੈ ਤੇ ਨਾਲ ਹੀ ਦੂਸਰੇ ਵੀਰਾਂ ਨੇ ਕਹਿਤਾ ਵੀ ਕੋਈ ਗੱਲ ਨਹੀਂ ਝੁੱਗੀ ਸੜ ਗਈ ਤਾਂ ਇੱਧਰਲੇ ਪਾਸੇ ਸਾਡੇ ਕੋਲੇ ਆ ਜਾਓ ਉਹਨਾਂ ਵੀਰਾਂ ਨੇ ਉਹਨਾਂ ਨੂੰ ਸ਼ੈਲਟਰ ਦਿੱਤਾ ਹੈ ਧੰਨਵਾਦ ਉਹਨਾਂ ਵੀਰਾਂ ਦਾ ਪਰ ਅਸੀਂ ਵੀ ਫਿਕਰ ਨਾ ਕਰੋ ਕੋਈ ਗੱਲ ਨਹੀਂ ਮੋਰਚਾ ਤੁਹਾਡੇ ਨਾਲ ਖੜਾ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ ਕੋਈ ਵੀ ਵਕਤ ਆਉਂਦਾ ਅਸੀਂ ਤੁਹਾਡੇ ਨਾਲ ਹੈ ਆਪਾਂ ਸਾਰੇ ਰਲ ਮਿਲ ਕੇ ਇਸ ਮੋਰਚੇ ਨੂੰ ਜਿੱਤਣਾ ਹੈ ਔਰ ਅਜਿਹੀਆਂ ਘਟਨਾਵਾਂ ਤੋਂ ਬਚਣਾ ਮੇਰੀ ਫਿਰ ਬੇਨਤੀ ਹੈ ਸਾਰਿਆਂ ਨੂੰ ਜਾਗਦੇ ਰਹੋ ਯਾਰ ਸੁਚੇਤ ਰਹੋ ਅਵੇਸਲੇ ਹੋਵੋਗੇ ਤਾਂ ਨੁਕਸਾਨ ਖਾਵਾਂਗੇ ਆਪਾਂ ਇੰਨੀ ਕੀ ਮੇਰੀ ਬੇਨਤੀ ਹੈ ਪ੍ਰਵਾਨ ਕਰੋ ਇੱਕ ਅੱਗ ਮਚੀ ਹੈ ਉਸ ਵੇਲੇ ਅੱਗ ਲੱਗਦਿਆਂ ਸਾਰੇ ਐਸ ਐਚ ਓ ਕੁੰਡਲੀ ਨੂੰ ਫੋਨ ਕਰਤਾ ਸੀ ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੈ ਕੇ ਉਹਨੇ ਵੀ ਕੋਸ਼ਿਸ਼ ਕੀਤੀ ਹੈ ਕਿ ਉਹ ਸਾਰੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੈ ਕੇ ਆਪਣੀ ਗੱਡੀਆਂ ਲੈ ਕੇ ਪ੍ਰਸ਼ਾਸਨ ਇੱਥੇ ਆਇਆ ਆਹ ਗੱਡੀਆਂ ਜਿਹੜੀਆਂ ਉਹਨਾਂ ਦੀਆਂ ਪੁਸਤੀਆਂ ਖੜੀਆਂ ਅੱਗੇ ਆਹ ਦੇਖੋ ਤੁਸੀਂ ਆਹ ਇੱਧਰ ਜਿਹੜੀ ਲਾਈਨ ਲੱਗੀ ਹੋਈ ਫਾਇਰ ਬ੍ਰਿਗੇਡ ਗੱਡੀਆਂ ਦੀ ਲੱਗੀ ਹੋਈ ਹੈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਲਾਈਨ ਲੱਗੀ ਹੋਈ ਹੈ ਔਰ ਕੋਸ਼ਿਸ਼ ਕੀਤੀ ਆ ਸਾਰੇ ਆਗੂ ਸਾਹਿਬਾਨਾਂ ਨੇ ਕਿ ਇਹਨੂੰ ਆਪਾਂ ਸਮੇਂ ਸਿਰ ਕਾਬੂ ਪਾ ਸਕੀਏ ਸਾਰੇ ਹੀ ਸਮੇਂ ਸਿਰ ਪਹੁੰਚ ਗਏ ਨੇ ਆਹ ਦੇਖੋ ਇੱਕ ਦੋ ਤਿੰਨ ਚਾਰ ਗੱਡੀਆਂ ਫਾਇਰ ਬ੍ਰਿਗੇਡ ਨੇ ਇੱਧਰ ਖੜੀਆਂ ਨੇ ਉਹ ਗੱਡੀ ਪਿਛਲੇ ਬੰਨੇ ਖੜੀ ਹੈ ਪੰਜ ਗੱਡੀਆਂ ਮੌਕੇ 'ਤੇ ਫਾਇਰ ਬ੍ਰਿਗੇਡ ਦੀਆਂ ਆ ਗਈਆਂ ਪਰ ਕਿਉਂਕਿ ਅੱਗ ਦਾ ਜਿਹੜਾ ਇਹ ਟਾਈਮ ਸੀ ਇਹ ਸਾਰਾ 20 ਮਿੰਟ ਦਾ ਟਾਈਮ ਸੀ ਉਹ 20 ਮਿੰਟ ਦੇ ਵਿੱਚ ਵਿੱਚ ਹੀ ਲਗਭਗ ਜਿਹੜੀ ਅੱਗ ਮੱਚ ਗਈ ਜ਼ਿਆਦਾ ਫਿਰ ਗੱਡੀਆਂ ਪਹੁੰਚਣ ਨੂੰ ਟਾਈਮ ਲੱਗਾ ਸਿਰਫ 20 ਮਿੰਟ ਦੇ ਵਿੱਚ ਵਿੱਚ ਇਹ ਜਿਹੜੀ ਅੱਗ ਜ਼ਿਆਦਾ ਲੱਗੀ ਹੈ ਦੱਸਦੀ ਕਿ ਇੱਕ ਦਿਨ ਪਹਿਲਾਂ ਵੀ ਰਾਤ ਨੂੰ ਟਿੱਕਰੀ ਬਾਰਡਰ 'ਤੇ ਅੱਗ ਲੱਗੀ ਸੀ ਜਿਸ ਦੇ ਚੱਲਦਿਆਂ ਕਾਫੀ ਨੁਕਸਾਨ ਹੋਇਆ ਸੀ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ ਪਰ ਫਿਰ ਵੀ ਕਿਸਾਨ ਜਥੇਬੰਦੀਆਂ ਨੂੰ ਸੁਚੇਤ ਹੋਣ ਦੀ ਲੋੜ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਵਾਰ ਵਾਰ ਨਾ ਵਾਪਰ ਸਕਣ ਬਿਊਰੋ ਰਿਪੋਰਟ D5 ਚੈਨਲ ਪੰਜਾਬੀ D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ ਬੈਲ ਆਈਕਨ ਤੇ ਕਲਿੱਕ ਕਰੋ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲਿਆਂ ਨਾਲ ਕਰੋ ਸਿੱਧੀ ਗੱਲਬਾਤ ਤੇ ਜਾਣੋ ਗੁਰਬਾਣੀ ਦੇ ਅਰਥ ਰੋਜ਼ਾਨਾ ਪਾਠ ਕਰਨ ਵਾਲੇ ਇਹ ਪ੍ਰੋਗਰਾਮ ਜ਼ਰੂਰ ਦੇਖਣ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਦੇ ਪਾਤਰ ਬਣਨ ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਗੁਰਬਾਣੀ ਗਿਆਨ ਐਤਵਾਰ ਸਵੇਰੇ 7 ਤੋਂ 8 ਵਜੇ ਤੱਕ D5 ਚੈਨਲ ਪੰਜਾਬੀ 'ਤੇ